अस्सलाम वालेकुम जी, बेरोजगार जी रहमत बरकतां ते निमतन नाल अज दी वीडियो दा आगाज करने हैं जी। उगाड़े आया होया सी मैं ते काफी देर दे आ गए हैं, मेरे नाल लेडीज हैं, इस वजह तो फिर मैं वीडियो जड़े ना स्टार्ट नहीं कर सकिया। ते हुण मैं जा रहा हूं बैटरी लैन वास्ते, क्योंकि बैटरी तीन चार दिन की इतने दी हुई थी, बैटरी का कोई फॉल्ट आ वो बैकअप नहीं सी करती, मतलब चार्ज ही नहीं सी होती, समझ लो यही मसला से। सोलर सारा दिन अगर बगैर किसी इस्तेमाल किए भी अगर सोलर सारा दिन चलता रहता सी ना उहदे ते कड़कनी धुप भी होंदी सी ना, ते फिर भी शाम नूं जिहड़ा ना उहदी बैटरी चार्ज नहीं सी होंदी, ते इस वजह तो फिर बैटरी इत्थे लैके आया सी। और बैटरी हुण मैं लैण वास्ते जा रहा हां, मैं कहा चलो गड्डी च रख लैंदे हां थोड़ी देर, क्योंकि गड्डी दो मिनट वास्ते खाली हो गई सी, जिहड़े मेरे नाल सी मतलब पैसेंजर वगैरह उतर गए ने, ते हुण बैटरी पहले रख लैंदे हां, उस तों बाद फिर बाकी दे जिहड़े काम ने छोटे छोटे उन्होंने आया मैं, उन्होंने ही काम ने, मेरे तो सिर्फ एक ही काम से बैटरी वाला जो मैं करना, और उस तो बाद फिर इंशाल्लाह दूसरे। मैं आ गया जी शॉप से जिथे मैं बैटरी दे के गया भाई उन्होंने को, मैं आ गया बैटरी मेरी मेरे ख्याल जी ना इतने कितने पई होनी है, बहरहाल पता नहीं कितने पई है। बहरहाल भाई उरी कह रहे हैं कि बैटरी का क्लेम है, क्लेम जाएगा वापस, और वापस बैटरी चेंज हो गया कि रिपेयर हो गया। अच्छा हर चीज नवी मुडू शुरू शुरू हो जाएगी, कदों मिलेगी सानू भाई ये बैटरी? आना कल या परसों माल आना वा, ओदे नाल ही असीं इहनूं भेज देना वा अगे कंपनी जाके, तो बैटरी थोनूं असीं दे देनी ओदे च आ गई, तो उसे टाइम नहीं तो एक दो दिन बाद थोनूं मिल जाएगी। मतलब जिन्नी देर वो बैटरी नहीं मिलेगी तुहाडे लई बैटरी फिर यूज कर सकदे? थोड़े साडी यूज कर सकदे। मेहरबानी, चलो बड़ी मेहरबानी करी, यूज कर सकदे, जिद्दां ही आ गई थोनूं फोन कर दूंगा, बैटरी अपनी चेंज कर दे। सही होगा। तो बाकी अंकल उरे नजर नहीं आ रहे? अंकल उरे घर गए हैं सर। अच्छा अच्छा अच्छा, चलो सही, चलो ठीक है भाई जान, बड़ी मेहरबानी, शुक्रिया। मैं आया सी जी बैटरी लैन वास्ते, तो कह रहे हैं कि बैटरी तुसी ना एक बार शहर का जो काम है ना वो कर लो, तो उस तो बाद आते हो बैटरी तुसी लेंदे जाया जे कोई आरजी टेंपरेरी बैटरी, मतलब है समय लो के चेंज करके आरजी तौर पर ना कोई बैटरी तुसी लेके चले जाया जे, तो बाद जनाब जो है ना थानू बैटरी ਤੁਹਾਡੀ ਬੈਟਰੀ ਜਿਹੜੀ ਹੈ ਨਾ ਉਹ ਜਾਏਗੀ ਕਲੇਮ ਤੇ, ਕਲੇਮ ਤੋਂ ਵਾਪਸ ਆਏਗੀ ਤਕਰੀਬਨ ਕੋਈ ਹਫ਼ਤਾ ਕੁ ਲੱਗ ਜਾਣਾ, ਉਸ ਤੋਂ ਬਾਅਦ ਫਿਰ ਤੁਸੀਂ ਆਪਣੀ ਬੈਟਰੀ ਲੈ ਜਾਣਾ ਔਰ ਸਾਡੀ ਬੈਟਰੀ ਜਿਹੜੀ ਹੈ ਨਾ ਉਹ ਸਾਨੂੰ ਵਾਪਸ ਦੇ ਜਾਣਾ, ਤੇ ਇਹ ਅਸੀਂ ਕਰ ਸਕਦੇ ਹਾਂ। ਮੈਂ ਕਿਹਾ ਜੀ ਚਲੋ ਠੀਕ ਹੈ, ਮਿਹਰਬਾਨੀ ਤੁਹਾਡੀ, ਦੇ ਦਿਓ ਬੈਟਰੀ, ਹੁਣ ਵਾਪਸੀ ਚੁੱਕਾਂਗੇ। ਤਕਰੀਬਨ ਜੀ ਸ਼ਹਿਰ ਦਾ ਇੱਕ ਚੱਕਰ ਤੇ ਅਸੀਂ ਲਾ ਕੇ ਤੇ ਫਿਰ ਦੁਬਾਰਾ ਇੱਧਰ ਆ ਕੇ ਅਸੀਂ ਘਰ ਇੱਥੇ ਬੈਠੇ ਰਹੇ ਹਾਂ ਥੋੜ੍ਹੀ ਦੇਰ, ਔਰ ਹੁਣ ਦੁਬਾਰਾ ਫਿਰ ਕੁਛ ਦੋ ਤਿੰਨ ਚੀਜ਼ਾਂ ਨੇ ਛੋਟੀਆਂ ਛੋਟੀਆਂ ਉਹ ਲੈਣ ਵਾਸਤੇ ਫਿਰ ਸ਼ਹਿਰ ਜਾਂਦੇ ਪਏ ਹਾਂ, ਬਾਜ਼ਾਰ ਜਾ ਰਿਹਾ ਔਰ ਬਾਜ਼ਾਰੋਂ ਹੋ ਕੇ ਵਾਪਸ ਫਿਰ ਇੱਥੋਂ ਜਿਹੜਾ ਨਾ ਲੇਡੀ ਸਾਥ ਜਿਹੜਾ ਹੈ ਉਹਨਾਂ ਨਾਲ ਲੈ ਕੇ ਅਤੇ ਫਿਰ ਘਰ ਨਿਕਲ ਜਾਣਾ ਸਿੱਧਾ, ਔਰ ਫਿਰ ਵਾਪਸੀ 'ਤੇ ਮੈਂ ਬੈਟਰੀ ਚੁੱਕ ਕੇ ਜਾਵਾਂਗਾ। ਹੁਣ ਅੱਲਾ ਕਰੇ ਮੈਨੂੰ ਯਾਦ ਰਹਿ ਜਾਵੇ, ਕਿਉਂਕਿ ਮੇਰਾ ਦਿਮਾਗ ਜਿਹੜਾ ਨਾ ਉਹ ਤਕਰੀਬਨ ਭੁੱਲ ਜਾਂਦਾ ਵਾ ਮੈਂ, ਅਤੇ ਹੁਣ ਅੱਜ ਸਾਹਿਬ ਜਿਹੜੇ ਨਾ ਉਹ ਵੀ ਆ ਰਹੇ ਨੇ ਪਿੱਛੇ, ਗੱਡੀ ਸਟਾਰਟ ਕਰ ਲਈ ਅਤੇ ਹੁਣ ਸ਼ਹਿਰ ਜਾ ਰਹੇ। ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਮਤਲਬ ਛਿਲਕਾ ਵਗੈਰਾ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੂੰ ਲੈਣੀਆਂ ਨੇ, ਉਹ ਲੈ ਕੇ ਅਤੇ ਫਿਰ ਨਿਕਲਦੇ ਹਾਂ ਜੀ ਘਰ। ਅਤੇ ਹਾਲਤ ਅੱਜ ਏਡੀ ਖਰਾਬ ਹੋਈ ਖੜੀ ਹੈ ਨਾ ਮੇਰੀ, ਕਿਸੇ ਚੀਜ਼ 'ਤੇ ਦਿਲ ਨਹੀਂ ਕਰਦਾ ਪਿਆ ਸਿਵਾਏ ਪਾਣੀ ਤੋਂ। ਕੱਲ੍ਹ ਦਾ ਦਿਨ ਜਿਹੜਾ ਮੈਂ ਕੰਮ ਕੀਤਾ ਨਾ, ਸਾਰਾ ਦਿਨ ਮੈਂ ਜਿਹੜਾ ਨਾ ਧੁੱਪ 'ਤੇ ਲਗਾਤਾਰ ਲੱਗਾ ਰਿਹਾ, ਜਿਸ ਤਰ੍ਹਾਂ ਕੋਈ ਤਾਅ ਲੱਗ ਜਾਂਦਾ ਜਾਂ ਕੀ ਚੱਕਰ ਬਣਦਾ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਬਣੀ ਖੜੀ ਹੈ। ਫਿਲਹਾਲ ਹਾਲੇ ਤੀਕਰ ਨਾ ਕੋਈ ਸਕੂਨ ਕੋਈ ਨਹੀਂ ਆਉਂਦਾ ਪਿਆ, ਪਾਣੀ ਪੀਤੀ ਜਾ ਰਿਹਾ ਪਾਣੀ ਪੀਤੀ ਜਾ ਰਿਹਾ। ਹੁਣ ਇਧਰੋਂ ਵਾਪਸੀ ਜਾਣਾ ਨਾ ਅਤੇ ਜਾ ਕੇ ਡਾਕਟਰ ਨਾਲ ਕੋਈ ਰਾਬਤਾ ਰੂਬਤਾ ਕਰਨਾ ਵਾ ਜਾਂ ਕੋਈ ਚੀਜ਼ ਕੋਈ ਟੈਬਲੇਟ ਜਾਂ ਕੋਈ ਇਸ ਤਰ੍ਹਾਂ, ਕਿਉਂ ਪਤਾ ਕੀ ਹੁੰਦਾ ਦਿਲ ਜਿਹੜਾ ਨਾ ਤਕਰੀਬਨ ਇੰਝ ਲੱਗਦਾ ਕਿ ਜਿਵੇਂ ਨਾ ਬਾਹਰ ਆਉਂਦਾ ਪਿਆ, ਮਤਲਬ ਇੱਥੇ ਗਾਬਰ ਹੀਟਅਪ ਜਿਸ ਤਰ੍ਹਾਂ ਕੋਈ ਚੀਜ਼ ਹੋ ਜਾਂਦੀ ਹੈ। ਹਾਲਾਂਕਿ ਮਿਹਦੇ 'ਚ ਕੋਈ ਨਹੀਂ ਪ੍ਰੋਬਲਮ, ਵੈਸੇ ਹੀਟਅਪ ਜਿਹਾ ਗਰਮੀ ਔਰ ਇੰਝ ਲੱਗਦਾ ਕਿ ਜਿਵੇਂ ਮੈਂ ਨਾ ਤੰਦੂਰ ਤੇ ਖਲੋਤਾ ਹੋਇਆ ਔਰ ਦਿਲ ਜਿਹੜਾ ਨਾ ਮੇਰਾ ਬਾਹਰ। ਹਾਲਾਂਕਿ ਜਿਹੜੇ ਲੋਕ ਤੰਦੂਰ ਤੇ ਰੋਟੀਆਂ ਲਾਉਂਦੇ ਪਏ ਨਾ ਉਹਨਾਂ ਦੀ ਵੀ ਹਾਲਤ ਇਹ ਨਹੀਂ ਹੋਣੀ। ਮੈਂ ਹਰ 5 ਮਿੰਟ ਬਾਅਦ ਇੱਕ ਗਲਾਸ ਪਾਣੀ ਦਾ ਠੰਡਾ ਪੀ ਰਿਹਾ ਤੇ ਤਾਂ ਜਾ ਕੇ ਜਿਹੜਾ ਨਾ ਥੋੜਾ ਜਿਹਾ ਗੁਜ਼ਾਰਾ ਹੋ ਰਿਹਾ। ਪਰ ਹਾਲ ਦੁਆ ਕਰੋ ਕਿ ਅੱਲਾਹ ਤਾਲਾ ਬਿਲਕੁਲ ਖੈਰ ਖਰੀਅਤ ਰੱਖੇ ਔਰ ਕਿਸੇ ਕਿਸਮ ਦੀ ਵੀ ਕੋਈ ਮੈਡੀਸਨ ਨਾ ਲਵੇ। ਮੈਂ ਮੈਡੀਸਨ ਤੋਂ ਬਹੁਤ ਜ਼ਿਆਦਾ ਚਾਲੂ ਹਾਂ, ਮੇਰਾ ਦਿਲ ਨਹੀਂ ਕਰਦਾ ਕਿ ਮੈਡੀਸਨ ਟੀਕਾ ਵਗੈਰਾ ਜਾਂ ਇੰਜੈਕਸ਼ਨ ਜਾਂ ਟੈਬਲੇਟ। ਮੈਂ ਕਹਿੰਦਾ ਕਿ ਜਿਹੜੀ ਕੋਈ ਚੀਜ਼ ਤੁਸੀਂ ਖਾ ਪੀ ਕੇ ਆਪਣੇ ਆਪ ਨੂੰ ਸੈੱਟ ਕਰ ਸਕਦੇ ਹੋ ਨਾ, ਉਹਦੇ ਨਾਲੋਂ ਬਿਹਤਰ ਹੈ ਕਿ ਮਤਲਬ ਉਹ ਬਿਹਤਰ ਹੈ ਬਜਾਏ ਕਿ ਤੁਸੀਂ ਜਾ ਕੇ ਨਾ ਹਰ ਛੋਟੀ ਛੋਟੀ ਚੀਜ਼ ਤੇ ਜਾ ਕੇ ਮੈਡੀਸਨ ਵਗੈਰਾ ਲਾ ਖਾਵੋ। ਮੇਰਾ ਇਹ ਮੰਨਣਾ ਹੈ ਕਿ ਮਤਲਬ ਥੋੜਾ ਬਹੁਤ ਅਗਰ ਮਸਲਾ ਹੋਵੇ ਤੇ ਤੁਹਾਨੂੰ ਡਾਕਟਰ ਕੋਲ ਨਹੀਂ ਜਾਣਾ ਚਾਹੀਦਾ, ਅਗਰ ਜ਼ਿਆਦਾ ਹੋ ਰਿਹਾ ਹੋਵੇ ਤਾਂ ਫਿਰ ਡਾਕਟਰ ਕੋਲ ਜਾਣਾ ਚਾਹੀਦਾ। ਅਨਲ ਜੀ ਘਰ ਪਹੁੰਚ ਗਏ ਹਾਂ ਔਰ ਇਸ ਬੰਦੇ ਨੂੰ ਵੀ ਕਾਬੂ ਕੀਤਾ ਹੈ, ਕਿਉਂਕਿ ਬੈਟਰੀ ਜਿਹੜੀ ਹੈ ਨਾ ਉਹ ਘਰ ਲੈ ਕੇ ਜਾਣੀ ਹੈ।
बैटरी फिर इकले बंद बस का रोग नहीं है कि इकला बंद बैटरी चुक के घर ले जाए क्योंकि वक्त काफी वजनी होंगी फिर इस वजह तू एक साइड तू पकड़ेगा तो एक साइड तू मैं पकड़ांगा। डॉक्टर साहब बड़ा शुक्रिया मेहरबानी। नहीं नवी लई है ते ओ जनाब हो गए खराब ते ओ करवानी है चेंज ते उन्होंने आख्या भाई जी वह बैटरी असी भेजांगे उधरू मतलब उनकी जी ना कलेम हो के उसी ते बैटरी मतलब रिप्लेस हो के उसी ते मुड़ तुहानू मिल सी उन्नी देर तुसी आ टेंपरेरी तौर ते आ यूज करो साडी छोड़ो जनाब मैं तुहानू इह चवावण आया नहीं जी तुसी मेरे नाल चावण आए हो नाल चाह के जाणी हां जी हां जी बहुत वजनी है जी। हेलो की गल है आज आज मूड क्यों ऑफ है हैं बिस्कुट खांदा 20 बजे तो ते पखा नहीं लाया ने पंखा क्यों नहीं चलाया पंखा नहीं चलवाया और शान नाल लगी है बिजी थी और कामों में इसलिए पंखा नहीं लगाया है ना। जिस तरह थानू मैं कल दसदा पिया सी ना कि मेरी तबीयत बहुत ज्यादा खराब है और हाले भी तकरीबन मैं सुबह का कोई नाश्ता वगैरह नहीं किया और किसी चीज़ का दिल नहीं करता पाया सिवाय पानी पीता पाया और एक जूस का गिलास पीता सुबह तो अंदर ना गाबर जी बनी तो हूँ आया सी भाई को इन्हों को मैं करवानी है शटरिंग और यह अपना प्लाट मैंने विखाण आया कि कहें कि सफदर भाई तुम बहुत ज़्यादा खर्चा किया नीह नीह तो बड़ा खर्चा कर दिता लेकिन थोड़ा मैं विखाना कि मैं किस तरह करता पाया कि मैं खुद ठेकेदार है यह नीह जीडिया फिल हुई खड़िया ने मिट्टी नाल भी और मतलब वैसे भी ये बन के नक्शे तैयार खड़िया ना अंदर तो इन्होंने थले गारे की चुनाई की मतलब मिट्टी नाल इटा की जी चुनाई की सीमेंट नाल नहीं की मैं ध्यान कि थले जरा रिजवान भाई बई का वार से ना मेरे मिस्त्री ने बई दे तीन रदे लाए उत्ते 18 दे 4 लाए उत्ते 13 दे पता नहीं उन्हें 7 के 8 वार लाए कुछ पता नहीं ज्यादा बेस तक लेके आया सी। हां जी ते उस उत्ते फिर वो भी हालांकि होर उत्ते लाना चाहता सी 13 दे वार ते मैं उन्होंने कहा कि बस कर यार उत्ते 9 कर दे तेरी मेहरबानी मैं एडा मुरब्बिया का मालिक को नहीं तो मेरी रड़ी ना कड सच्ची बोल एक 18 दा रदा लाया हां तीन रदे 13 दे लाए ने हां हां उत्ते 9 दा 9 तो बाद साडी 2 3 2.5 फुट चनाई ला के उत्ते सी डैम फेर दिता अलहम्दुलिल्लाह बना रहे तीन कमले का प्लाट है बेस रखी है हुण देखो कहना बारिशां दे विच भी अजे तक बुनियादां नूं कोई मसला नहीं बनिया कोई मसला नहीं बनिया बिलकुल इस तरह हां चलो हूँ फिलहाल तो हूँ वेखो नैक्सट टाइम कदों फिर अगर कोई बन देगा या किसी होर का बनता वेखा किसी अपने ने मशवरा ले लिया तो उन्होंने देंगे मशवरा अपना तो हूँ एक बार बन गया हूँ अल्लाह करे वो एक बार कंप्लीट हो जाए देखोगे इंशाल्लाह दे सारी गारे की चनाई होगी पर इंशाल्लाह दे लैंटर पावांगे और लैंटर भी आरसीसी पावांगे अच्छा बगैर प्लस्तर तो छत्ता भी खड़िया रहनगियां और इन्हां नूं असीं दीवारां नूं गारे दियां करके बाहरों ठोकवी टीप करवावांगे अंदरों असीं इन्हां नूं मुकम्मल प्लस्तर करवावांगे और ये जगह कितनी 10 मरले हां जी ये 11 मरले जगह अच्छा सारी जगह 11 मरले है इन्हां दी जगह की है नाल ए अपने को 3.5 मरले अपनी जगह ए तुहाडी जगह बणदी सही ए पीछे एक पीछे आप दिता बेडरूम ए साडे को परली साइड ते कार्नल दा प्लाट आ जांदा गली ए बेडरूम है बेडरूम दे अगे आ गया टीवी लाउन दे अगे आ गया वाशरूम वाशरूम दे अगे ओपन किचन आ जाएगा ओदे अगे आ गया साडे कोल वाशरूम फिर अगे आ गया साडे कोल बैठक ओदे नाल आ जाएगा साडा अगे गराज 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 दे विचों बैक सीढ़ी जाएगी ये अंदर मैक्सिमम तकरीबन 7.5-7 फुट गराज अंदर अंदर रखे अंदर अंदर रखे भी गड्डी निकल सकती है आ जा भी सकता है आ जा भी सकता है सही ठीक हो गया ए गुण फिलहाल साडे कोल सेम है अगर अल्लाह पाक सानूं हिम्मत देंदा है ए बनाने तो बाद असीं इह पोर्शन इक एडा क होर बनावांगे देख लो जी तुसी बहरहाल उस आख्या जी नवा नवा बंदा जिहड़ा ना फस जांदा है पहले ते मेरे नाल इस तरह होया है जिस तरह भाई रिजवान हुण दसदे पए ने अगर मैं शुरू तो नीयां तो इस तरह की बचत करदा ना और मेरी सारी रिजवान भाई चुनाई है सीमेंट की और मेरे नाल बिल्डिंग खलोती हुई है वो अस्पताल शमा दी डॉक्टर शमा दी और अगर मैं उत्थे चार दी चुनाई करदा ना तो मैनूं हर्ज कोई नहीं सी ठीक है और सेंटर वाली दीवारां च भी अगर मैं काफ़ी ज़्यादा नौ दियां लवाईयां ने
अगर उथे चार दी लवांदा ते उथे भी कोई नहीं सी रहा क्योंकि लैंटर पै जाना सी और बाकी सारी नौ दी उत्ते सी ਜਦੋਂ ਲੈਂਟਰ ਪੈ ਜਾਂਦਾ ਨਾ ਤੇ ਟੋਟਲ ਛੱਤ ਗ੍ਰਿਪ ਹੋ ਜਾਂਦੀ ਹੈ ਤੇ ਉਹਦੇ ਚ 9-12 ਦਾ ਕੋਈ ਬੰਦਾ ਨਹੀਂ ਹੈ ਬਾਰਾਂ ਮਿਸਤਰੀਆਂ ਨੇ ਉਹ ਜਨਾਬ ਮੇਰੀ ਕਮੋ ਬੇਸ਼ ਤਕਰੀਬਨ ਮੇਰੇ ਹਿਸਾਬ ਨਾਲ 45,000 ਰੇਟ ਲੱਗ ਚੁੱਕੀ ਹੋਈ ਹੈ ਹਾਲੇ ਮੇਰਾ ਹਾਫ ਤਿਆਰ ਹੋਇਆ ਹੈ ਹਾਲੇ ਅੱਗੇ ਕਿਚਨ ਟੀਵੀ ਲਾਉਣ ਬੈਠਕ ਗਰਾਜ ਮੁਕੰਮਲ ਬਣ ਸਕਦਾ ਸੀ ਤੁਹਾਡੀ ਸਿਰਫ ਤੁਹਾਨੂੰ ਇੱਕ ਬੈਕ ਨੋ ਦੀ ਕਰਨੀ ਚਾਹੀਦੀ ਸੀ ਹਾਂ ਤੇ ਬਾਕੀ A-Z ਫਰੰਟ ਤੇ ਬੈਕ ਤੇ ਇੱਕ ਸਾਈਡ ਜਿਹੜੀ ਓਪਨ ਹੈ ਤੁਹਾਡੀ ਉਹ ਨੌ ਦੀ ਕਰਦੇ ਬਾਕੀ A-Z ਚਾਰ ਦੀਆਂ ਦੀਵਾਰਾਂ ਕਰਦੇ ਉਹਦੇ ਚ ਤੁਹਾਨੂੰ ਦੋ ਚੀਜ਼ਾਂ ਬੈਨੀਫਿਟ ਹੋਣੀਆਂ ਸੀ ਨੰਬਰ ਇੱਕ ਜਗ੍ਹਾ ਵੀ ਬਚਣੀ ਸੀ ਜਗ੍ਹਾ ਬਚਣੀ ਸੀ ਫਿਰ ਦੂਸਰੇ ਨੰਬਰ ਤੇ ਤੁਹਾਡੀਆਂ ਖਿੜਕੀਆਂ ਵਿੰਡੋ ਦੂਸਰੇ ਚੁਗਾਠਾਂ ਜਿਹੜੀਆਂ ਤੁਸੀਂ 10 ਇੰਚ ਦੀਆਂ ਲਾਉਂਦੇ ਹੋ 9 ਇੰਚ ਚ ਉਹ ਤੁਹਾਡੀਆਂ 5 ਇੰਚ ਦੀਆਂ ਲੱਗਣੀਆਂ ਸੀ ਫਿਰ ਉਹ 5 ਇੰਚ ਦੀ ਮਜ਼ਬੂਤੀ ਜ਼ਿਆਦਾ ਦੇਖੋ ਨਾ ਕਿ ਤੁਸੀਂ 4 ਇੰਚ ਦੀ ਦੀਵਾਰ ਕਰਦੇ ਹੋ ਉਹ ਤੁਸੀਂ ਸੀਮਿੰਟ ਲਾਉਂਦੇ ਹੋ 3.5-1 ਦਾ 4-1 ਦਾ ਤੁਸੀਂ 9 ਇੰਚ ਦੀ ਦੀਵਾਰ ਕਰਦੇ ਹੋ ਉਹਨੂੰ ਸੀਮਿੰਟ ਲਾਉਂਦੇ ਹੋ 6-1 ਦਾ 7-1 ਦਾ ਉਹਦੀ ਮਜ਼ਬੂਤੀ 'ਚ ਇੰਨਾ ਤੁਸੀਂ 9 ਇੰਚ ਦੀ ਦੀਵਾਰ ਨੂੰ ਮੁੱਕਾ ਮਾਰ ਕੇ ਚੈੱਕ ਕਰੋ ਉਹ ਦੀਵਾਰ ਹੈਮਰਿੰਗ ਕਰੇਗੀ ਜਿਹੜੀ ਤੁਸੀਂ 4 ਇੰਚ ਦੀ ਦੀਵਾਰ ਨੂੰ ਮੁੱਕਾ ਮਾਰੋ ਉਹ ਪੂਰਾ ਮਕਾਨ ਹੈਮਰਿੰਗ ਕਰੇਗਾ ਮਸਲਨ ਗੱਲ ਕਰਨ ਦਾ ਮਕਸਦ ਕੀ ਹੈ ਕਿ ਉਹਦਾ ਜੁਆਇੰਟ ਪੈ ਜਾਂਦਾ ਤੇ ਤੁਸੀਂ ਇੱਧਰ ਤੁਸੀਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਸਮਝਾਣਾ ਅਸੀਂ 9 ਇੰਚ ਦੀ ਦੀਵਾਰ ਕਰਦੇ ਹਾਂ ਤੇ ਉਹਦੇ ਵਿੱਚ ਅਸੀਂ ਦਾੜਾ ਦਿੰਦੇ ਹਾਂ 2.5 ਇੰਚ ਹਾਂਜੀ ਠੀਕ ਹੋ ਗਿਆ ਅਸੀਂ ਅਗਰ 4 ਇੰਚ ਦੀ ਦੀਵਾਰ ਕਰਨੇ ਤਾਂ ਅਸੀਂ ਉਹਨੂੰ ਦਾੜਾ ਦਿੰਦੇ ਹਾਂ 4.5-4 ਠੀਕ ਹੋ ਗਿਆ ਇਹ ਜਦੋਂ ਗ੍ਰਿਪ ਹੁੰਦਾ ਜਦੋਂ ਇਹਨੂੰ ਮਸਾਲਾ 3.5-4 ਦਾ ਲੱਗਦਾ ਫਿਰ ਇਹਦੇ ਤੇ ਪਲਸਤਰ ਦਾ ਮਸਾਲਾ ਹੀ ਲੱਗਦਾ ਐਦੀ ਮਜ਼ਬੂਤੀ ਔਰ ਬਿਹਤਰੀਨ ਮਕਾਨ ਇੱਕ ਸਟਰੋਂਗ ਇੰਜ ਹੋ ਜਾਂਦਾ ਕਿ ਜਿਵੇਂ ਤੁਸੀਂ RCC ਦੀਵਾਰਾਂ ਕਰ ਦਿੱਤੀਆਂ ਇਹਦੀ ਬਹੁਤ ਜ਼ਿਆਦਾ ਮਜ਼ਬੂਤੀ ਹੋ ਜਾਂਦੀ ਬਾਰ ਲੈ ਮਿਸਤਰੀਆਂ ਸਾਡਿਆਂ ਨੇ ਆਪਦੀ ਸੁਖਿਆਈ ਵਾਸਤੇ ਬਸ ਜੀ ਹੁਣ ਮੈਂ ਇਨਸ਼ਾਅੱਲਾ ਜਿਹੜਾ ਪਿਛਲਾ ਹਾਫ ਹੈ ਨਾ ਉਹਨੂੰ ਹੁਣ ਮੈਂ ਫਿਰ ਕਿਸੇ ਤਰੀਕੇ ਨਾਲ ਬਣਵਾਵਾਂਗਾ ਹੁਣ ਇਸੇ ਤਰ੍ਹਾਂ ਹੀ ਤੇ ਇਨਸ਼ਾਅੱਲਾ ਚਲੋ ਠੀਕ ਹੈ ਜੀ ਗਰਮੀ ਬੜੀ ਹੈ ਚਲੀ ਹੈ ਆਪਾਂ ਦੁਕਾਨ ਤੇ ਤੇ ਸਮਾਨ ਵੀ ਚਲਾ ਗਿਆ ਆਪਣਾ ਉੱਥੇ ਤੇ ਕੁਝ ਹੁਣ ਬਣੋਗੇ ਕਦੋਂ ਸਵੇਰੇ ਜਾ ਕੇ ਕੱਲ ਪਰਸੋਂ ਤੱਕ ਇਨਸ਼ਾਅੱਲਾ ਸ਼ਟਰਿੰਗ ਮੁਕੰਮਲ ਹੋ ਜਾਏਗੀ ਨਹੀਂ ਸਮਾਨ ਤੇ ਚਲਾ ਗਿਆ ਨਾ ਬੰਨੋਗੇ ਨਾ ਸ਼ਟਰਿੰਗ ਤੇ ਲਾਣੀ ਹੈ ਨਾ ਮਾਲ ਤੇ ਭਰਾਈ ਫਿਰ ਉਸ ਤੋਂ ਬਾਅਦ ਨਾ ਪਹਿਲੇ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਹੋ ਜਾਏਗੀ ਚਲੋ ਸਹੀ ਹੋ ਗਿਆ ਅਲਹਮਦੁਲਿਲਾ ਜੀ ਸ਼ਟਰਿੰਗ ਦਾ ਜਿਹੜਾ ਨਾ ਸਮਾਨ ਉਹ ਵੀ ਆ ਗਿਆ ਤੁਸੀਂ ਚੈੱਕ ਕਰ ਸਕਦੇ ਹੋ ਥਮੀਆਂ ਜੀ ਆ ਗਈਆਂ ਨੇ ਜਿਹੜੀ ਉਹਨਾਂ ਨੇ ਫੱਟੀਆਂ ਜੀ ਲਾਣੀਆਂ ਨੇ ਇਹ ਵੀ ਆ ਗਈਆਂ ਨੇ ਸਾਰੀਆਂ ਇਹ ਹੋਰ ਕਿੰਨਾ ਸਮਾਨ ਰਹਿੰਦਾ ਕਿੱਧਰ ਗਿਆ ਬੰਦਾ ਮੇਰੇ ਖਿਆਲ ਹੈ ਹਾਲੇ ਹੋਰ ਵੀ ਸ਼ਾਇਦ ਕੋਈ ਫੱਟੀਆਂ ਛੱਟੀਆਂ ਆਣਗੀਆਂ ਜਾਂ ਇਹਦੇ ਨਾਲ ਦਾ ਸਮਾਨ ਆਏਗਾ ਜਾਂ ਪੂਰਾ ਹੋ ਗਿਆ ਪਰ ਹਾਲੇ ਉਹਨਾਂ ਨੂੰ ਪਤਾ ਕਿਸ ਤਰ੍ਹਾਂ ਉਹਨਾਂ ਨੇ ਲਾਣਾ ਹੈ ਅਲਹਮਦੁਲਿਲਾ ਪਹਿਲੇ ਸਿਰਫ ਇੰਨਾ ਹੀ ਅਸੀਂ ਕਰਵਾਉਂਦੇ ਪਏ ਹਾਂ ਅੱਗੇ ਵਾਲਾ ਜਿਹੜਾ ਹਿੱਸਾ ਨਾ ਮੈਨੂੰ ਜ਼ਰੂਰੀ ਤਾਂ ਹੈ ਕਿਉਂਕਿ ਇਹਦੇ 'ਤੇ ਜਿੰਨੀ ਦੇਰ ਮੈਂ ਛੱਤ ਨਾ ਪਾਵਾਂ ਤਾਂ ਇੱਥੇ ਬੈਠਾ ਨਹੀਂ ਜਾਣਾ ਦੋਵਾਂ ਕਮਰਿਆਂ ਦੇ ਵਿੱਚ ਸਾਰਾ ਦਿਨ ਬੰਦਾ ਕਿਸ ਤਰ੍ਹਾਂ ਮਤਲਬ ਵੜਿਆ ਰਹੇਗਾ ਨਾ ਬਾਹਰ ਵੀ ਤਾਂ ਨਿਕਲਣਾ ਕਮਰਿਆਂ ਤੋਂ ਬਾਹਰ ਵੀ ਤਾਂ ਥੋੜ੍ਹਾ ਬਹੁਤ ਬੰਦੇ ਨੂੰ ਨਿਕਲਣਾ ਹੀ ਪੈਣਾ ਅਤੇ ਬਾਹਰ ਨਿਕਲਣ ਵਾਸਤੇ ਤਕਰੀਬਨ ਫਿਰ ਇੱਥੇ ਛੱਤ ਦਾ ਹੋਣਾ ਜ਼ਰੂਰੀ ਹੈ ਇਹ ਦੀਵਾਰ ਜਿਹੜੀ ਹੈ ਇਹਦੇ ਜੇ ਕੋਈ 4 ਇੱਟਾਂ ਲਵਾ ਕੇ ਜਾਂ ਇੱਥੇ ਸਿਰਫ ਪਿੱਲਰ ਬਣਾ ਕੇ ਨਾ ਇੱਕ ਬਰਾਮਡਾ ਟੈਪ ਬਣ ਜਾਏਗਾ ਨਾ ਪਿੱਲਰ ਬਣਾ ਕੇ ਪਿੱਲਰ ਲਾ ਕੇ ਉੱਤੇ ਜਿਹੜਾ ਨਾ ਕੋਈ TR ਥੋੜ੍ਹੇ ਜਿਹੇ ਥੋੜ੍ਹੀ ਜਿਹੀ ਭਾਵੇਂ ਛੱਤ ਬਣ ਗਈ ਉਹ ਮੈਂ ਬਣਾਉਣੀ ਜ਼ਰੂਰ ਹੈ ਕਿਉਂਕਿ ਬਹਿਣ ਵਾਸਤੇ ਇੱਥੇ ਹਵਾਦਾਰ ਚੀਜ਼ ਹੈ ਅੰਦਰ ਕਮਰਿਆਂ ਦੇ ਅੰਦਰ ਤਾਂ ਬਿਲਕੁਲ ਹੀ ਹਵਾ ਜਿਹੜੀ ਹੈ ਨਾ ਬਗੈਰ ਪੱਖੇ ਤੋਂ ਨਹੀਂ ਲੱਗਣੀ ਅਤੇ ਇੱਥੇ ਫਿਰ ਵੀ ਠੀਕ ਹੈ ਚਲੋ ਬੰਦਾ ਬਹਿਣ ਵਾਸਤੇ ਜਿਸ ਤਰ੍ਹਾਂ ਕਿ ਮੈਂ ਹੁਣ ਤੱਕ ਖਲੋਤਾ ਮੈਨੂੰ ਹਵਾ ਲੱਗ ਰਹੀ ਹੈ ਅਤੇ ਇਸੇ ਤਰ੍ਹਾਂ ਛੱਤ ਉੱਤੇ ਹੋਣਾ ਜ਼ਰੂਰੀ ਹੈ ਕਿ ਵਰਨਾ ਤਕਰੀਬਨ 12 ਵਜੇ ਧੁੱਪ ਸਟਾਰਟ ਹੋਏਗੀ ਪੂਰੇ ਘਰ ਨੂੰ ਲੱਗਣਾ ਔਰ ਐਂਡ ਤੱਕ ਰਸਤੇ ਵਿੱਚ ਕੋਈ ਸ਼ਾਮ ਦੇ ਸੂਰਜ ਦੇ ਗਰੂਬ ਹੁੰਦਿਆਂ ਤੀਕਰ ਮਤਲਬ ਇੱਥੇ ਸਾਇਆ ਜਿਹੜਾ ਨਾ ਉਹ ਨਹੀਂ ਆਏਗਾ ਇੱਥੇ ਇਨਸ਼ਾਅੱਲਾ ਥੋੜ੍ਹਾ ਜਿਹਾ ਕੰਮ ਹੁੰਦਾ ਹੈ ਨਾ ਅਤੇ ਕੋਈ ਲਾਵਾਂਗੇ ਅਸੀਂ ਪੌਦੇ ਸ਼ੌਦੇ ਵੀ ਔਰ ਇੱਕ ਦਾ ਦਰਖਤ ਵੱਡਾ ਵੀ ਲਾਵਾਂਗੇ ਤਾਂ ਕਿ ਉਹ ਹੋਰ ਸਾਲ 2 ਸਾਲ ਤੱਕ ਜਿਹੜਾ ਨਾ ਉਹਦਾ ਸਾਇਆ ਸੈਕਿੰਡ ਟਾਈਮ ਜਿਹੜਾ ਨਾ ਉਹ ਘਰ ਆਉਣ ਲੱਗ ਪਵੇ ਆਪਣੇ ਘਰ ਦੇ ਸਾਹਮਣੇ ਕੋਈ ਵੱਡਾ ਦਰਖਤ ਲਾਵਾਂਗੇ ਇੱਕ ਅੱਧਾ ਕੱਲ੍ਹ ਨੂੰ ਉਹ ਸ਼ਟਰਿੰਗ ਬੰਨਣਗੇ ਅਤੇ ਮੇਰੇ ਉਹਨਾਂ ਨਾਲ ਦੁਬਾਰਾ ਵੀ ਗੱਲ ਹੋਈ ਹੈ ਕਹਿੰਦਾ ਵੀ ਕੱਲ੍ਹ ਮੈਂ ਜਿਹੜਾ ਨਾ ਸ਼ਟਰਿੰਗ ਲਾਜ਼ਮਨ ਬੰਨਾਂਗਾ ਔਰ ਪਰਸੋਂ ਉਹਦੇ 'ਤੇ ਜਿਹੜੀ ਹੈ ਨਾ ਉਹ ਜਾਲ ਸਰੀਏ ਦਾ ਆਪਾਂ ਵਿਛਾ ਦਿਆਂਗੇ ਔਰ ਉਸ ਤੋਂ ਬਾਅਦ ਇਨਸ਼ਾਅੱਲਾ ਅਗਲੇ ਦਿਨ ਉਹਦੇ 'ਚ ਭਰਾਈ ਸਟਾਰਟ ਕਰ ਦਿਆਂਗੇ ਔਰ ਉਹ ਮੁਕੰਮਲ ਜਿਹੜਾ ਨਾ ਹੋ ਗਿਆ ਹੋ ਜਾਏਗਾ 2-3 ਦਿਨਾਂ ਦੇ ਅੰਦਰ ਅੰਦਰ ਲੈਂਡਰ ਜਿਹੜਾ ਨਾ ਉਹ ਤਕਰੀਬਨ ਮੁਕੰਮਲ ਭਰਿਆ ਜਾਏਗਾ ਔਰ ਉਸ ਤੋਂ ਬਾਅਦ ਫਿਰ ਤਕਰੀਬਨ ਉਹਨੂੰ 10-12 ਦਿਨ ਅਗਰ ਇਹ ਮੌਸਮ ਠੰਡਾ ਰਹਿੰਦਾ ਤਾਂ 10-12 ਦਿਨ ਅਗਰ ਧੁੱਪਾਂ ਨਿਕਲਦੀਆਂ ਨੇ ਤਾਂ ਸਿਰਫ ਔਰ ਸਿਰਫ 10 ਦਿਨ ਜਿਹੜਾ ਨਾ ਉਹਨੂੰ ਅਸੀਂ ਦੇਣੇ ਆ ਔਰ ਉਸ ਤੋਂ ਬਾਅਦ ਅਸੀਂ ਉਹਦੀ ਸ਼ਟਰਿੰਗ ਜਿਹੜੀ ਹੈ ਨਾ ਖੋਲ੍ਹ ਦੇਣੀ ਆ ਔਰ ਉਸ ਤੋਂ ਬਾਅਦ ਫਿਰ ਤੁਸੀਂ ਜੋ ਮਰਜ਼ੀ ਉਹਦੇ 'ਤੇ ਕਰੋ ਤਕਰੀਬਨ ਸ਼ਟਰਿੰਗ ਖੋਲ੍ਹਣ ਤੋਂ ਬਾਅਦ ਵੀ ਤੁਸੀਂ 1-2 ਦਿਨ ਜਿਹੜਾ ਨਾ ਉਹਨੂੰ ਰੈਸਟ ਦੇਣਾ ਉਹਦੇ ਉੱਤੇ ਜਾ ਕੇ ਕੋਈ ਵਜ਼ਨ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਕਰਨੀ ਅਤੇ ਜਦੋਂ ਮੁਕੰਮਲ ਖੁਸ਼ਕ ਹੋ ਜਾਏਗਾ ਉਸ ਤੋਂ ਬਾਅਦ ਉੱਤੇ ਜਾ ਕੇ ਭਾਵੇਂ ਬਿਲਡਿੰਗ ਖੜ੍ਹੀ ਕਰੋ ਅਤੇ ਭਾਵੇਂ ਮਰਜ਼ੀ ਖੜ੍ਹਾ ਕਰੋ
वह फिर जो जिस तरह मर्जी चाहो तुम इस्तेमाल कर सकते हो। अज की अपडेट जी है ना जी भी इन्नी है कि सी तबीयत भी ठीक नहीं है। मैं सुबह का थानू मैं दसाया मैं नाश्ता नहीं किया, 2 बज गए ने, सुबह की कोई चीज़ नहीं खाधी हुई, सिर्फ और सिर्फ एक पाओ दही का जड़ा ना वह खाधा सी बस, टुट ला लो कोई चीज़ नहीं खाधी। तो हूँ दोपहर में भुख भी अच्छी बड़ी लगी खली है, तो कोई ठंडी चीज़ ही जाके खाने वा, मेरा मूड नहीं है कि कोई भी चीज़ मतलब रोटी वगैरह खाने से मेरा दिल नहीं करता पाया, बहरहाल कोई वेखने कि किस तरह गुजारा होंगे, बहरहाल करने हैं। तो मिलने तुम अगले ब्लॉग जो सब दसा मेरी जबान जी है ना वह भी पूरी तरह लफज जड़े ना अदा नहीं करती थी। तो अगली ब्लॉग मिलने वो तिकर सफर सहन तो पूरी फैमिली तो इजाजत, अपना बहुत सारा ख्याल रखना है, दुआवें याद रखना है, पंडा बन बन प्यार।